सपना पूजा आसन था
वाहेगुरु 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 तन तन सतगुरु श्री गुरु ग्रंथ साहिब जी महाराज जी दी परम पवित्र गोद विच बैठ के आप जी को त्री समागम दे पहले दिन दियां हाजरियां पर रहे हो। महापुरशा ने आप जी नूं गुर इतिहास नाल जोड़िया है। ये एक यतन है, करो यतन जे होए मेहरबाना। यतन शब्द बहुत वडमुला है। आप जी ने यतन किया है, इत्थे तक चल के आए हो। संगत ने इत्थे यतन किया है इस सत्संग लई। पातशाह जी ने समा बख्शिया है। अवतारी पुरश सतगुरु इस संसार नूं तारन लई आउंदे ने। ओ तारन लई आउंदे ने। जदों संसार विच अज्ञानता दा हनेरा छा जाए उदों कोई दिव्य दृष्टि कोई पूर्ण पुरख इस संसार ते आउंदा। अज इत्थों ही शुरू होया है पूजा आसन थापन सोआ। जिथे बाबा पैर धरे आने वाले दिनों विच कर इतिहास आप जी ने नाल सांझ पाया करांगे। अवतारी पुरशां नूं इस संसार विच अकाल पुरख भेजदा है। एक ख्याल रखना आए ना जावे मेरा प्रभु अविनाशी। परमात्मा कदे आप नहीं आउंदा जन्म मरण विच, वो अपने प्यारियां नूं भेजदा है। बेनती कर रहा सी ये मार्ग मिलेगा क्या? ते पातशाह कहंदे करो यतन जे होए मेहरबाना। आ यतन कीता है, आ ते गए हैं पर मन नूं इस दे नाल जोड़ना है। बाणी दे गाउण ते ना रह जाना, किते कन रस है पर सार वस्तु नूं सार उस ज्ञान नूं उस नूं समझना जरूरी। करो यतन की यतन करना एहो जे जेड़े मिला देन उन्हां लई एक कम करना है ताको देई जीओ कुरबाना। उन्हां ते अपने आप नूं निशावर कर दे। फिर बेनती सुन जी उन्हां नूं अपने आप उन्हां ते कुरबान कर दे अपने आप नूं। मन हठीलियां फौजां दे नाल है। जिहड़ा जरनैल जिस दियां फौजां नहीं हारदियां वो जरनैल कदे काबू नहीं आउंदा। ये थोड़ियां मोटियां
छोटियां जिहड़ियां फौजां उहनां दे नाल नहीं, बड़े बलवान ने। काम है, क्रोध है, लोभ है, मोह है, हंकार है, आशा है, चिंता है, तृष्णा है। 24 घंटे विच एक एरे सिर दे विच तुरिया ही रहिंदा है, चाहे लोभ आ जाए, चाहे मोह आ जाए, चाहे हंकार आ जाए, चाहे ईरखा आ जाए। सौखा नहीं है ये मजमून। मैं बेनती करा आने वाले दिन रोज विचार करेंगे, ये इन्ना सौखा नहीं और इन्ना औखा भी नहीं। की कहते फिरत फिरत संतन पे आया। बाबा जी भी यही गल कह रहे थे, दुनिया विचरण करते करते घूमते घूमते संतां दे कोल आ गया। हजारां दुकानां ने तुहाडे बाजार विच, तुसीं उस दुकान ते जांदे हो जिथे तुहानूं सौदा लोड़वंद हुंदा, जिहड़ा सौदा तुसीं खरीदना हुंदा उस दुकान ते ही जांदे हो जिथे उस सौदा मिलदा। ख्याल रखना, इस संसार विच बहुत दुकानां लगियां होईयां ने, पर जिसने सतगुर नूं मिलना है, जिसने परमात्मा नूं मिलना है, उन्होंने गुरमुखां की संगत जिहड़ी है वो करनी पेगी, उस तो बगैर यह होना नहीं। फिरत फिरत संतन पै आया, फिर की मिलिया, दुख परम हमारा सगल मिटाया। आ दो चीजा ने जिस तो मनुख दुखी है, दुख ते परम। परम की कहिंदा, परम एक कम करता फिर इतों जाना नहीं। इसने परम पैदा किया होया कि घटो घट मैं तो नहीं जाना, लोग भावें जाते हैं, मैं नहीं जाना। पर इस नहीं पता भी इतने आया सब को जासी, कूड़ करे हंकार, कृपा करे हो जाए। इथे आया सब को जासी, सब तो अवतारी भी पुरश आ गए, संत भी आ गए। जेड़ा भी दुनिया ते आया उसनु जाना पैना, जेड़ा आया नहीं उसनु जाना भी नहीं पैना। आखो सतनाम वाहिगुरु। भाई साहब कहिंदे ने सतगुरां दे आउण दा कारण की होया, सिद्ध शिप बैठे परवती कौन जगत को पार उतारा। इन्हां नूं सिद्धां भेजिया सी पलक्कड़ संसार नूं समझाउण लई। इह मत्थे लगणों हट गए समाज दे, इह जाके भाई साहब कहिंदे पर्वतां ते बैठ गए। कहिंदे ने, कहिंदे ने इह संसार नरक है, इन्हां दे मत्थे नहीं लगना। आखो सतनाम वाहिगुरु। जिस मां ने इसनूं जन्म दिता उसनूं नरक होर की दुआरी कहिंदा। एक बारी कह दिओ सतनाम वाहिगुरु। जिसने जीवन दिता, जिसने शरीर दिता, उसनू ये नरक घोर की द्वारी सदा। पातशाह कहते हैं योगी ज्ञान बिहोने एक नहीं मुनकर होया अपनी ड्यूटी तो, करते की हैं असी भी की करते हैं। एक गल कही जाता असी की लेना नहीं, साढ़े जो मर्जी होंदा रहे। सुनना जरा, ये कहिंदा असी की लैना जी, असी तो दुनिया ही छड़ दित्ती, असी की लैना। कहते धन गुरु गोबिंद सिंह महाराज जदों भंगाणी दा युद्ध लड़िया, भंगाणी दा युद्ध जद लड़िया, उदासी महात्मा 500 सी, सारे ही दौड़ गए पर महंत करवाल दास नूं छड़ के।
ਪਤਾ ਕਿਉਂ? ਵੀ ਅਸੀਂ ਤਾਂ ਸਾਧੂ ਹਾਂ, ਸਾਡਾ ਕਿਹੜਾ ਕੋਈ ਟੱਬਰ ਆ, ਸਾਡਾ ਕਿਹੜਾ ਕੋਈ ਪਰਿਵਾਰ ਆ, ਸਾਡੇ ਕਿਹੜਾ ਬੱਚੇ ਨੇ, ਅਸੀਂ ਗ੍ਰਹਿਸਤੀਆਂ ਦੀ ਲੜੀਏ ਵੀ ਕਿਉਂ? ਆ ਸੁਣ ਲੈਣਾ ਜ਼ਰਾ, ਆਉਣ ਵਾਲੇ ਦਿਨਾਂ 'ਚ ਸਾਰਾ ਇਤਿਹਾਸ ਆਪ ਜੀ ਨਾਲ ਰੱਖਾਂਗੇ। ਇਹ ਕਹਿੰਦੇ ਨੇ ਲੋੜ ਨਹੀਂ, ਅਸੀਂ ਕੀ ਲੈਣਾ ਦੁਨੀਆਂ ਤੋਂ। ਖਿਆਲ ਰੱਖਣਾ, ਜਿਤਨੇ ਅਵਤਾਰੀ ਪੁਰਸ਼ ਹੋਏ ਨੇ, ਗ੍ਰਹਿਸਥੀ ਹੋਏ ਨੇ, ਸਿਰਫ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਛੱਡ ਕੇ ਬਾਕੀ ਸਾਰੇ ਸਤਿਗੁਰੂ ਗ੍ਰਹਿਸਥੀ ਸਨ। ਗ੍ਰਹਿਸਥੀ ਨੂੰ ਬਚਾਉਣ ਲਈ ਗ੍ਰਹਿਸਥੀ ਹੀ ਅੱਗੇ ਆਇਆ। ਭਗਵਾਨ ਕ੍ਰਿਸ਼ਨ ਜੀ ਮਹਾਰਾਜ ਗ੍ਰਹਿਸਥੀ ਸਨ, ਸ਼੍ਰੀ ਰਾਮ ਚੰਦਰ ਜੀ ਮਹਾਰਾਜ ਗ੍ਰਹਿਸਥੀ ਸਨ। ਦੱਸਦੇ ਨੇ ਸੰਸਾਰ ਨੂੰ ਇੱਕ ਗ੍ਰਹਿਸਥੀ ਮਨੁੱਖ ਵੀ ਪਰਮਾਤਮਾ ਨੂੰ ਉਸਦੀ ਪ੍ਰਾਪਤੀ ਕਰ ਸਕਦਾ। ਸਭ ਤੋਂ ਉੱਤਮ ਗ੍ਰਹਿਸਥ ਨੂੰ ਬਾਣੀ ਨੇ ਕਿਹਾ, ਮੈਂ ਬੇਨਤੀ ਕਰਾਂ। ਇੱਥੇ ਭਾਈ ਸਾਹਿਬ ਕਹਿੰਦੇ ਯੋਗੀ ਗਿਆਨ ਬਹੁਣਿਆ, ਐਡੇ ਇਹ ਕਲਾਕਾਰ, ਇਹਨਾਂ ਨੂੰ ਇਹੋ ਜਿਹੀ ਕਲਾ ਆਉਂਦੀ ਆ। ਇਹ ਆਪਣੇ ਇਸ ਯੋਗ ਬਲ ਦੇ ਨਾਲ ਜਿਹੜੇ ਸਿੱਧ ਨੇ, ਇਹ ਕਰੋੜਾਂ ਅਰਬਾਂ ਰੁਪਏ ਦੀ ਜਾਇਦਾਦ ਪੈਦਾ ਕਰ ਦਿੰਦੇ ਨੇ, ਹੀਰੇ ਮੋਤੀ ਜਵਾਹਰਾਤ ਪੈਦਾ ਕਰ ਦਿੰਦੇ ਨੇ। ਪਰ ਗੁਰੂ ਸਾਹਿਬ ਕਹਿੰਦੇ ਤੁਸੀਂ ਤੇ ਸਮਾਜ ਦੇ ਭਗੌੜੇ ਹੋ, ਤੁਸੀਂ ਸਮਾਜ ਦੇ ਭਗੌੜੇ ਹੋ, ਤੁਹਾਡੇ ਮੱਥੇ ਲੱਗਣਾ ਮਹਾਪਾਪ ਹੈ। ਤੁਹਾਨੂੰ ਤੇ ਸਮਾਜ ਸੁਧਾਰਨ ਲਈ ਕਿਹਾ ਸੀ, ਤੁਸੀਂ ਕਹਿੰਦੇ ਹੋ ਸਾਨੂੰ ਲੋੜ ਨਹੀਂ। ਆਖੋ ਸਤਨਾਮ, ਕੀ ਕਰਨਾ ਸੀ ਪਾਤਸ਼ਾਹ? ਕਹਿੰਦੇ ਵੇਖੈ ਵਿਗਸੈ ਕਰ ਵਿਚਾਰ, ਸਾਹਮਣੇ ਕੋਈ ਬੱਚਾ ਡੁੱਬਦਾ, ਤੇਰਾ ਫਰਜ਼ ਬਣਦਾ ਉਸਨੂੰ ਬਚਾਉਣਾ। ਪਰ ਇਹ ਕਹਿੰਦਾ ਵੀ ਮੇਰੇ ਨਾਲ ਹੋਊ ਤਾਂ ਦੇਖੀ ਜਾਊ। ਆਖੋ ਸਤਨਾਮ ਵਾਹਿਗੁਰੂ। ਕੀ ਕਹਿੰਦੇ ਨੇ ਭਾਈ ਸਾਹਿਬ? ਜਗ ਚਾਨਣ ਹੋਆ ਮਿਟ ਗਈ ਧੁੰਦ, ਚਾਨਣ ਹੋਆ ਮਿਟ ਗਈ ਧੁੰਦ, ਜਗ ਭਾਈ ਸਾਹਿਬ ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ। ਤਾਰੇ ਬੜੇ ਚਮਕਦੇ ਨੇ ਰਾਤ ਨੂੰ, ਤੁਸੀਂ ਹੁਣ ਦੇਖੋ, ਜਿਉਂ ਹੀ ਸੂਰਜ ਨਿਕਲਿਆ ਹੈ, ਨਿਕਲਦਾ ਹੈ ਸਾਰੇ, ਕਿਤੇ ਨਾਮੋ ਨਿਸ਼ਾਨ ਨਹੀਂ ਦਿਸਦਾ ਇਹਨਾਂ ਤਾਰਿਆਂ ਦਾ।
ਇਹ ਉਸ ਤਾਰਿਆਂ ਦੀ ਗੱਲ ਨਹੀਂ ਕਰਦੇ ਪਾਤਸ਼ਾਹ ਭਾਈ ਸਾਹਿਬ। ਉਹ ਇੱਕੋ ਹੀ ਕਹਿੰਦੇ ਨੇ ਬਚਨ, ਛੋਟੇ ਛੋਟੇ ਮਹਾਤਮਾ ਸਿੱਧ ਸੰਤ ਜਿਵੇਂ ਤਾਰੇ ਹੁੰਦੇ ਅਸਮਾਨ ਤੇ ਇਸ ਤਰ੍ਹਾਂ ਸਨ। ਪਰ ਕੋਈ ਇਹ ਕਹੇ ਕਿ ਰਾਤ ਨੂੰ ਦਿਨ ਵਿੱਚ ਬਦਲਣਾ, ਇਹ ਹੋ ਨਹੀਂ ਸਕਦਾ। ਆਖੋ ਸਤਨਾਮ ਵਾਹਿਗੁਰੂ। ਰਾਤ ਨੂੰ ਦਿਨ ਵਿੱਚ ਬਦਲਣ ਲਈ ਸੂਰਜ ਚਾਹੀਦਾ। ਭਾਈ ਸਾਹਿਬ ਕਹਿੰਦੇ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ ਬਲੋਆ। ਕੀ ਹੋਇਆ? ਮੈਂ ਬੇਨਤੀ ਕਰ ਰਿਹਾ ਸੀ। ਭਾਈ ਸਾਹਿਬ ਕਹਿੰਦੇ ਯੋਗੀ ਗਿਆਨ ਬਹੋਣਿਆ ਨਿਸ ਦਿਨ ਅੰਗ ਲਗਾਏ ਇਸ਼ਾਰਾ। ਤੁਸੀਂ ਕਦੇ ਹੁਣ ਵੀ ਯੋਗੀਆਂ ਨੂੰ ਦੇਖੋ, ਉਹ ਰਾਖ ਮਲਦੇ ਨੇ ਸਰੀਰ ਦੇ, ਹੁਣ ਵੀ ਦੇਖੇ ਜਾ ਸਕਦੇ ਨੇ। ਕਿਸੇ ਦੇ ਕਟਾਕਸ਼ ਨਹੀਂ ਹੈ। ਇਹ ਕਿਸੇ ਨੂੰ ਬੁਰਾ ਕਹਿਣ ਲਈ ਨਹੀਂ ਕਿਹਾ। ਇਹ ਇਸ ਕਰਕੇ ਲਗਾਉਂਦੇ ਸੀ ਵੀ ਬੰਦਾ ਬਦ ਸ਼ਕਲ ਦਿਸੇ ਤੇ ਵਾਸ਼ਨਾ ਤੋਂ ਪਰੇ ਰਹੇ। ਇੱਕ ਵਾਰੀ ਕਹਿ ਦਿਓ ਸਤਨਾਮ। ਇਹ ਸੋਚਦੇ ਸੀ ਵੀ ਬੰਦੇ ਨੂੰ ਸੋਹਣਾ ਨਹੀਂ ਲੱਗਣਾ ਚਾਹੀਦਾ ਬਹੁਤਾ, ਬੰਦਾ ਬਦ ਸ਼ਕਲ ਜਿਹਾ ਦਿਸੇ, ਜਿਹੜਾ ਕੋਈ ਦੇਖੇ ਨਾ ਮਾਇਆ ਤੋਂ ਬਹੁਤਾ ਪ੍ਰਭਾਵਿਤ ਨਾ ਹੋਵੇ ਚੇਤਨ ਮਾਇਆ ਤੋਂ। ਪਰ ਇਹਨੂੰ ਇਹ ਨਹੀਂ ਪਤਾ ਕਿ ਮਨ ਤੇ ਤਾਂ ਸੁਆਹ ਮਲਦਾ ਹੀ ਨਹੀਂ। ਇਹ ਆਖੋ ਸਤਨਾਮ। ਮਨ ਨੇ ਚੰਚਲ ਹੋਣਾ, ਸਰੀਰ ਨੇ ਚੰਚਲ ਨਹੀਂ ਹੋਣਾ। ਸਰੀਰ ਨੇ ਤਾਂ ਉੱਥੇ ਜਾਣਾ ਜਿੱਥੇ ਮਨ ਨੇ ਭੇਜਣਾ, ਉੱਥੇ ਜਾਣਾ। ਪਰ ਸਤਿਗੁਰ ਕਹਿੰਦੇ ਨੇ ਜਿਉਂ ਹੀ ਸਤਿਗੁਰ ਮਿਲ ਜਾਂਦੇ ਨੇ ਸਿੱਖ ਨੂੰ, ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਉਹ ਸਤਿਗੁਰੂ ਧੰਨ ਹੈ ਜਿਸਨੇ ਭਰਮ ਦੇ ਗੜ ਤੋੜ ਸੁੱਟੇ। ਭਰਮ ਕੀ ਆ? ਦੁਨੀਆਂ ਝੂਠਾ, ਇਹ ਦੁਨੀਆਂ ਝੂਠਾ, ਇਹ ਸੱਚ ਆ। ਸੋ ਸਤਿਗੁਰ ਵਾਹੋ ਵਾਹੋ ਜਿਨ ਹਰ ਸਿਉ ਜੋੜਿਆ। ਇਹੋ ਜਿਹਾ ਸਤਿਗੁਰ, ਇਹੋ ਜਿਹਾ ਸਤਿਗੁਰ ਮਿਲ ਜਾਏ। ਪਰ ਖਿਆਲ ਰੱਖਣਾ, ਗੁਰਮੁਖਾਂ ਦੀ ਸੰਗਤ ਦੇ ਨਾਲ ਹੀ ਹੋ ਸਕਦਾ, ਗੁਰਮੁਖਾਂ ਦੀ ਸੰਗਤ ਤੋਂ ਬਗੈਰ ਨਹੀਂ। ਵੇਖੇ ਵਿਕਸੇ ਕਰ ਵਿਚਾਰ, ਨਾਨਕ ਕਥਨਾ ਕਰਦਾ ਸਾਰ। ਸਾਰ ਬਹੁਤ ਕਰਦਾ ਹੈ ਜੀਵਨ ਵਿੱਚ ਸੱਚ ਕਮਾਉਣਾ, ਜਿਹੜਾ ਉਹ ਬਹੁਤ ਕਠਿਨ ਹੈ। ਪਾਤਸ਼ਾਹ ਕਹਿੰਦੇ ਨੇ ਇਸ ਹੀ ਰਾਏ ਭੋਏ ਦੀ ਤਲਵੰਡੀ ਤੇ ਆਮ ਆਮ ਇੱਕ ਪਟਵਾਰੀ ਦੀ ਗੱਲ। ਕੋਈ ਰਾਜਾ ਨਹੀਂ, ਕੋਈ ਬਹੁਤ ਅਮੀਰ ਨਹੀਂ। ਤੁਸੀਂ ਪਟਵਾਰੀਆਂ ਨੂੰ ਆਮ ਦੇਖਦੇ ਹੋ, ਆਮ ਸਧਾਰਨ ਪਰਿਵਾਰ ਵਿੱਚ ਸਤਿਗੁਰਾਂ ਨੇ ਅਵਤਾਰ ਧਾਰਿਆ। ਔਰ ਇਸ ਸੰਸਾਰ ਨੂੰ ਪਾਤਸ਼ਾਹ ਕਹਿੰਦੇ ਨੇ, ਭਾਈ ਸਾਹਿਬ ਉਹਦੀ ਵਿਆਖਿਆ ਕਰਦੇ ਨੇ, ਕੱਲ ਆਈ ਕੁੱਤੇ ਮੂੰਹੀ ਖਾਜ ਹੋਆ ਮਰਦਾਰ ਗਸਾਈ। ਸਮਾਜ ਦੀ ਗੱਲ ਕਰਦੇ ਨੇ। ਜਦ ਵੀ ਮਹਾਂਪੁਰਖ ਸਮਾਜ ਵਿੱਚ ਆਉਂਦੇ, ਸੰਸਾਰ ਵਿੱਚ ਆਉਂਦੇ ਨੇ, ਤੇ ਇਹ ਸਮਾਜ ਭ੍ਰਿਸ਼ਟ ਸਮਾਜ ਨੂੰ ਸੁਧਾਰਨ ਲਈ ਆਉਂਦੇ ਨੇ। ਖਿਆਲ ਰੱਖਣਾ ਜ਼ਰਾ। ਇੱਕ ਦਿਨ ਅਸੀਂ ਵਿਚਾਰ ਕਰ ਰਹੇ ਸੀ, ਅਵਤਾਰੀ ਪੁਰਸ਼ ਕੋਈ ਵੀ ਕਿਉਂ ਨਾ ਹੋਵੇ। ਕਿਸੇ ਨੇ ਸਾਨੂੰ ਸਵਾਲ ਕੀਤਾ ਵੀ ਕਹਿੰਦੇ ਸੀ 16,000 ਗੋਪੀਆਂ ਜਿਹੜੀਆਂ ਸੀ ਨੱਚਦੀਆਂ ਸੀ, ਬੰਦੇ ਨੱਚਦੇ ਸੀ ਗੋਕਲ ਚ, ਫਿਰ ਤੁਸੀਂ ਕੀ ਸਮਝਿਆ, ਤੁਸੀਂ ਕੀ ਸਮਝਦੇ ਹੋ? ਸਾ ਸਤ ਹੀਣ ਕੀਤੇ ਹੋਏ ਲੋਕ ਕੰਸ ਦੇ, ਐਡਾ ਜ਼ਾਲਮ, ਜ਼ਾਲਮ ਦੀ ਵੀ ਹੱਦ ਹੁੰਦੀ ਆ, ਏਡਾ ਜ਼ਾਲਮ। ਤੁਹਾਡਾ ਮੇਰਾ ਵੈਰ ਹੋ ਸਕਦਾ, ਤੁਹਾਡੀ ਮੇਰੀ ਦੋਸਤੀ ਹੋ ਸਕਦੀ ਗੁਰਮੁਖੋ,
ਸਰੀਰ ਕਰਕੇ ਦੋਸਤੀ ਹੋ ਸਕਦੀ, ਸਰੀਰ ਕਰਕੇ ਦੁਸ਼ਮਣੀ ਹੋ ਸਕਦੀ। ਜਿਹੜਾ ਅਜੇ ਦੁਨੀਆ 'ਚ ਆਇਆ ਨਹੀਂ ਉਹਦੇ ਨਾਲ ਕਾਹਦੀ ਦੁਸ਼ਮਣੀ ਆ। ਪਰ ਇਹ ਕੰਸ ਕਹਿੰਦਾ ਵੀ ਜਿਹਨੇ ਹੁਣ ਆਉਣਾ ਉਹਨੂੰ ਆਉਂਦੇ ਨੂੰ ਮਾਰ ਦੇਣਾ। ਆਖੋ ਸਤਨਾਮ। ਕਿਸੇ ਨੇ ਕਹਿ ਦਿੱਤਾ ਵੀ ਜਿਹੜਾ ਤੇਰਾ ਭਾਣਜਾ ਹੋਏਗਾ, ਮਾਮਾ ਲੱਗਦਾ ਸੀ, ਖੂਨ ਸੀ, ਵੀ ਇਹਨੇ ਤੈਨੂੰ ਮਾਰ ਦੇਣਾ, ਤੂੰ ਆਉਂਦੀ ਮਾਰ ਦੇ। ਮੈਂ ਬੇਨਤੀ ਕਰ ਰਿਹਾ, ਇਸ ਕਰਕੇ ਮਹਾਂਪੁਰਖਾਂ ਨੇ ਸਾਹ ਸਤਹੀਣ ਹੋਈ ਇਸ ਸਲਤਨਤ ਨੂੰ, ਉਹਨੇ ਕਿਹਾ ਮੈਂ ਵੀ ਨੱਚਦਾ, ਤੁਸੀਂ ਵੀ ਨੱਚੋ, ਤੁਹਾਡੇ ਅੰਦਰ ਖੁਸ਼ੀ ਆਵੇ। ਆਖੋ ਸਤਨਾਮ। ਉਹ ਸਾਡੇ ਮਗਰ ਤਮਾਸ਼ਾ ਨਹੀਂ ਕਰਦੇ ਸੜਕਾਂ ਤੇ, ਸ਼ਰਾਬ ਪੀ ਕੇ ਗਿੱਧਾ ਨਹੀਂ ਪਾਉਂਦੇ। ਉਹਨਾਂ ਦੇ ਪਿੱਛੇ ਬਹੁਤ ਵੱਡੀ ਇੱਕ ਸੋਚ ਹੁੰਦੀ, ਓਏ ਦੁਨੀਆ ਦੇ ਲੋਕੋ ਕਿਤੇ ਗਲਤ ਨਾ ਸਮਝਣਾ, ਬਹੁਤ ਵੱਡੀ ਸੋਚ ਹੁੰਦੀ ਆ। ਪਤਾ ਸੀ, ਡਰਦੇ ਸੀ ਲੋਕ ਕੰਸ ਤੋਂ, ਕਿ ਆਓ ਆਓ ਜਰਾ ਆਓ ਨੱਚੀਏ ਖੇਡੀਏ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਜੇ ਕੋਈ ਕਹੇਗਾ ਤੇ ਮੈਂ ਹੈ। ਆ ਮੇਰੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਭੇਜੇ ਨੇ ਸਮਾਜ ਨੂੰ ਸੁਧਾਰਨ ਲਈ, ਉਹ ਤਾਂ ਡਰਦੇ ਬੈਠ ਗਏ। ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਦੇਖਿਆ ਸਾਰੇ ਉਦਾਸੀ ਮਹਾਤਮਾ ਭੱਜ ਗਏ, ਇਹ ਕਹਿ ਕੇ ਵੀ ਸਾਡਾ ਦੁਨੀਆ 'ਤੇ ਜਦ ਅੱਗੇ ਪਿੱਛੇ ਕੋਈ ਨਹੀਂ, ਸਾਨੂੰ ਲੋੜ ਵੀ ਕੀ ਆ ਇਹਨਾਂ ਲੋਕਾਂ ਲਈ ਕੁਝ ਕਰਨ ਲਈ। ਇੱਕ ਸਿਰਫ ਕਿਰਪਾਲ ਦਾਸ ਬਚਿਆ। ਮੇਰੇ ਪਾਤਸ਼ਾਹ ਕਹਿਣ ਲੱਗੇ ਤੂੰ ਉਦਾਸੀਆਂ ਦੀ ਜੜ ਰੱਖ ਲਈ। ਆਖੋ ਸਤਿਗੁਰੂ। ਨਹੀਂ ਤਾਂ ਇਹ ਮੁੱਕ ਗਏ ਸੀ। ਉਦਾਸੀਆਂ ਦੀ ਜੜ ਰੱਖ ਲਈ ਔਖਾ। ਮੈਂ ਬੇਨਤੀ ਕਰ ਰਿਹਾ ਸੀ ਆਪ ਨੂੰ ਕੀ ਕਰਦੇ ਨੇ ਮਾਲ। 9 ਸਾਲ ਦੀ ਉਮਰ ਹੈ ਧੰਨ ਗੁਰੂ ਨਾਨਕ ਸਾਹਿਬ ਜੀ। ਸਮਾਜ ਦੇ ਚੌਧਰੀਆਂ ਨੂੰ ਕੋਈ ਗੱਲ ਕਹਿਣੀ ਸੌਖੀ ਨਹੀਂ, ਆਪਣੇ ਖੂਨ ਵਿੱਚ ਆਪ ਨਹਾਉਣਾ ਹੁੰਦਾ। ਫਿਰ ਸੁਣਨਾ ਜ਼ਰਾ, ਚੌਧਰੀ ਸੁਣਦਾ ਕਿੱਥੇ ਆ? ਫਿਰ ਸੁਣਨਾ, ਚੌਧਰੀ ਕਿੱਥੇ ਸੁਣਦਾ ਪਿੰਡਦਾ? ਉਹ ਤਾਂ ਚੌਧਰੀ ਜੀ ਹੋਇਆ, ਉਹ ਤਾਂ ਸੁਣਾਉਂਦਾ ਆ ਮੈਂ ਹੁਕਮ ਦਿੰਦਾ, ਏਦਾਂ ਕਿਉਂ ਹੋਇਆ ਕਿਉਂ ਨਹੀਂ? ਇਹ ਸੁਭਾਅ ਹੈ, ਮਨ ਚੌਧਰ ਕਰਦਾ, ਮਨ ਦੀ ਅਵਸਥਾ ਤੇ ਰੋਜ਼ ਵਿਚਾਰ ਹੋਣਾ ਕਰਨਾ, ਖਿਆਲ ਰੱਖਣਾ ਜ਼ਰਾ ਕੀ ਕਰਦਾ ਜੀ। ਮਨ ਕੀ ਚੌਧਰ ਕਰਦਾ? 9 ਸਾਲ ਦੀ ਉਮਰ ਹੋਵੇ, ਸਮਾਜ ਘਰ ਦੇ ਇਹ ਗੱਲ ਕਹਿਣ ਬਈ ਇਹ ਨਿਯਮ ਹੈ ਹਿੰਦੂ ਧਰਮ ਦਾ, 9 ਸਾਲ ਦੇ ਵਿੱਚ ਜਨੇਊ ਪਾਉਣਾ, ਤੂੰ ਪਾ ਲਵਾ, ਤੁਸੀਂ ਪਾ ਲਵਾ। ਪਾਤਸ਼ਾਹ ਕਹਿੰਦੇ ਮੈਨੂੰ ਨਾ ਨਹੀਂ ਕਿਤੇ ਦਿਖਾਉਣਾ, ਜੇ ਉਹਨਾਂ ਨੇ ਕਿਤੇ ਕਿਹਾ ਹੋਵੇ ਮੈਂ ਨਹੀਂ ਪਾਉਣਾ, ਕਹਿੰਦੇ ਮੈਂ ਤਾਂ ਤਿਆਰ ਹਾਂ ਪਾਉਣ ਲਈ। ਪਰ ਦਇਆ ਕਪਾ, ਦਇਆ ਦੀ ਕਪਾ ਲਿਆਓ, ਸੰਤੋਖ ਸੂਤ, ਸੰਤੋਖ ਦਾ ਸੂਤ ਲਿਆਓ। ਜਤ ਗੰਢੀ, ਜਤ ਦੀ ਗੰਢ, ਸੱਤ ਵੱਟ, ਸੱਚ ਦਾ ਵੱਟ ਦੇ ਇਹ ਜਨੇਊ ਜੀ ਕਾ ਹੈ ਹੀ ਤਾਂ, ਨਾ ਇਹ ਟੁੱਟੇ ਨਾ ਮਲ ਲਾਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗੜ ਚੱਲੇ ਪਾਈ। ਸਮਾਜ ਉੱਥੇ ਖੜਾ, ਹਜ਼ਾਰਾਂ ਸਾਲਾਂ ਦਾ ਬਣਿਆ ਹੋਇਆ ਨਿਯਮ ਇੱਕ 9 ਸਾਲ ਦਾ ਬੱਚਾ ਚੈਲੰਜ ਕਰ ਰਿਹਾ। ਉੱਥੇ ਹੀ ਪ੍ਰੋਤ ਖੜਾ, ਉੱਥੇ ਹੀ ਪਿੰਡ ਦੇ ਚੌਧਰੀ ਖੜੇ ਨੇ, ਉੱਥੇ ਹੀ ਰਿਸ਼ਤੇਦਾਰ ਨੇ, ਉੱਥੇ ਹੀ ਇਲਾਕੇ ਦੇ ਪਤਵੰਤ ਤੇ ਸੱਜਣ ਨੇ। ਤੁਹਾਡਾ ਕੀ ਖਿਆਲ ਹੈ? ਕੁਛ ਕਿਹਾ ਨਹੀਂ ਹੋਏਗਾ ਗੁਰੂ ਸਾਹਿਬ ਨੂੰ ਤੇ ਹੁਣ ਤੂੰ ਪਾਲਾ ਫੇ ਭਾਵੇਂ ਲਾ ਦਈ, ਪਰ ਸਾਡੀ ਇੱਜ਼ਤ ਰਹਿ ਜੂ ਸਮਾਜ ਵਿੱਚ। ਆ ਸੁਣਨਾ ਜ਼ਰਾ, ਇਹ ਲੋਕ ਇਲਾਜ ਕੀ ਕਰਦੀ? ਆਖੋ ਸਤਨਾਮ। ਲਿਖ ਲਿਖ ਪੜਿਆ ਤੇ ਤੱਕੜਿਆ, ਆਖੋ ਸਤਨਾਮ। ਮੈਂ ਬੇਨਤੀ ਕਰਾਂ, ਬੜੀ ਗਹਿਰਾ ਗਹਿਰਾ ਮਜ਼ਬੂਨ ਹੈ, ਦੇਖੋ ਗਾ ਕੇ ਚੱਲਣ ਵਾਲੀਆਂ ਗੱਲਾਂ ਨੇ। ਕਿਸੇ ਵੀ ਧਰਮ ਨੂੰ ਗੁਰੂ ਸਾਹਿਬ ਨੇ ਬੁਰਾ ਨਹੀਂ ਕਿਹਾ, ਤੁਸੀਂ ਹੈਰਾਨ ਹੋ ਜਾਓਗੇ। ਹਰਿਦੁਆਰ ਵਿੱਚ
बादशाह इशनान कर रहे हैं, पानी दे रहे हैं लोग पानी। ये नहीं कहा भी तुसी गलत कर दे हो, गजब है, गजब है समझाने का तरीका। ये नहीं किसी नूं क्या वे तुसी सूरज नूं पानी क्यों दिंदे हो, आप लैंदे पैसे नूं पानी देण लग पए। हुण बाकियां ने देखिया भी ये की गल, ये की कारण। पुछना तो सही दूजिया ने, जे पांच हजार बंदा एक पासे नूं सूरज नूं पानी दे रहा ते एक इकल्ला ही एक पासे नूं दे रहा, कहिंदे ये की हो रहा। कहिंदे मेरी खेती सुकदी है मैं उसनूं पानी दे रहा। आखो सतनाम वाहिगुरू। वो कहिंदे एडी दूर तेरी तुहाडी खेती आ, सैकड़े मीलां ते उत्थे पानी किदां जा सकदा। बादशाह कहिंदे इत्थों तां तकरीबन थोड़ी को आ, पर जिथे तुसी पानी पहुंचाउंदे हो उह तां लखां करोड़ां मीलां ते आ। ना नहीं कीती गल, सच दी समझाई है, प्यार नाल समझाई है। ओहो पढ़ोगे एक पंक्ति, सिमर स्वामी सतगुर अपना कारज सफल हमारे जी, अम्मी सतगुर अपना कारज सफल हमारे जी, सिमर स्वामी सतगुर अपना कारज सफल हमारे जी, सिमर स्वामी सतगुर अपना कारज सफल हमारे जी, सतगुर अपना कारज सफल हमारे जी, सिमर स्वामी सतगुर अपना कारज सफल हमारे जी, कार्य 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 सफल हमारे जी, सिमर स्वामी सतगुर अपना कार्य सफल हमारे जी, सिमर स्वामी सतगुर अपना कार्य सफल हमारे जी, सिमर स्वामी सतगुर अपना कार्य सफल हमारे जी। क्यों जी? कार्य सफल करने लई सिमरना पैंदा। आखो सतनाम वाहिगुरू। सच दस्यो वी अज सारा दिन बीत गया, किन्ना सिमरन कीता, सारा दिन गप्पां मारियां, सारा दिन सौ के कढ दित्ता। देखो तुसीं हाल इस बंदे दा। आ पातशाह कुछ कहिंदे ने, कार्य सफल हमारे कद किस तरह, सिमर स्वामी सतगुर अपना। किवें सिमरोगे? ये भी तो एक ढंग है ना। सिमरन सिमरती नूं कहिंदे ने, सिमरती याद नूं कहिंदे ने। जिस नाल गहरा प्रेम होवे उसनूं याद नहीं करना पैंदा, उसकी याद आउंदी रहिंदी है। फिर सुनना जरा, जिस नाल गहरी प्रीत होवे, जिन्ना तुसीं भुलोगे उन्ना ही वो याद आउंदा। यही सिमरन है। आखो सतनाम वाहिगुरू। तुसी भुलो वो याद आवे, तुसी याद करदे हो भुला पिया। आखो सतनाम वाहिगुरू। वो भुला पिया उहदा कारण इह आउंदा क्यों नहीं याद? गुटका साहब भी हाथ फड़े हुए फिर भी क्यों नहीं याद आउंदा? धर्म ग्रंथ भी खोले हुए ने फिर भी क्यों नहीं याद आउंदा? ते गुरु साहब कहिंदे अल मल खाई। सुनना जरा,
ਇਹਦੀ ਮਤ ਮਲੀਨ ਕਿਵੇਂ ਹੈ। ਅਲਮਲ ਖਾਈ ਸਿਰਸ਼ਾਈ ਪਾਈ, ਕਾਲਖ ਕਹਿੰਦੇ ਨੇ ਸ਼ਾਈ, ਅਲਮਲ ਖਾਈ ਸਿਰਸ਼ਾਈ ਪਾਈ, ਮੂਰਖ ਕਹਿੰਦੇ ਪੱਤ ਗਵਾਈ। ਐਡਾ ਐਡਾ ਸਖਤ ਬਚਨ, ਮੂਰਖ ਅੰਧੇ, ਇਸ ਮੂਰਖ ਨੇ ਅੰਨੇ ਨੇ ਆਪਣੀ ਪਾਤੀ ਲੁਟਾ ਕੇ ਚੱਤਰ ਚੱਲਿਆ। ਆਖੋ ਸਤਨਾ ਬਿਨ ਨਾਮੇ ਕਿਛੇ ਹੱਥ ਨਾ ਆਈ। ਪੜ੍ਹਿਓ ਜਰਾ ਭਗਤੀ ਸਾਰਿਆਂ ਨੇ ਪ੍ਰੇਮ ਨਾਲ ਪੜ੍ਹਨਾ। ਜਾਗ ਸਲੋਨੜੀਏ ਗਾਵੇ ਗੁਰਬਾਣੀ ਰਾਮ, ਜਾਗ ਸਲੋਨੜੀਏ ਗਾਵੇ ਗੁਰਬਾਣੀ ਸਲੋਨੜੀਏ ਗਾਵੇ ਗੁਰਬਾਣੀ, ਜਾਗ ਸਲੋਨੜੀਏ ਗਾਵੇ ਗੁਰਬਾਣੀ ਰਾਮ। ਇਹ ਨਰ ਤਬ ਜਾਗੇ ਕੀ ਕਹਿੰਦੇ ਬਾਦਸ਼ਾਹ, ਇਹ ਨਰ ਤਬ ਜਾਗੇ ਜਬ ਜਮ ਕਾ ਡੰਡ ਮੂੰਡ ਮੇ ਲੱਗੇ। ਆਖੋ ਸਤਨਾਮ ਵਾਹਿਗੁਰੂ। ਜਦ ਜਮਾਂ ਦੀ ਮਾਰ ਸਿਰ ਚ ਵੱਜਦੀ ਫਿਰ ਜਾਗਦਾ, ਪਰ ਉਦੋਂ ਜਾਗਣ ਦਾ ਲਾਭ ਨਹੀਂ। ਜਾਗਣ ਦਾ ਲਾਭ ਤਾਂ ਹੋਣਾ ਇਹਨਾਂ ਦਿਨਾਂ ਚ। ਦੇਖੋ ਨਾ, ਸੁਖ ਵੀ ਗੁਆਇਆ ਕਰਦਾ, ਨੀਂਦ ਵੀ ਗੁਆਈ, ਵੱਡੇ ਵੱਡੇ ਪਲੰਘ ਬਿਸਤਰਿਆਂ ਦਾ ਸੁੱਖ ਵੀ ਛੱਡਿਆ, ਪਰ ਜੇ ਇੱਥੋਂ ਲਾਹਾ ਨਾ ਲੈ ਕੇ ਗਏ। ਮੈਂ ਇੱਕ ਬੇਨਤੀ ਕਰਾਂ, ਇਹਨਾਂ ਤੇਈਆਂ ਦਿਨਾਂ ਵਿੱਚ ਇੱਕ ਮਨ ਨੂੰ ਹੋੜ ਦੇਣਾ। ਜਿਹੜਾ ਤੁਹਾਡੇ ਨਾਲ ਕਿਸੇ ਦੀ ਨਿੰਦਿਆ ਕਰਦਾ, ਉਹਨੂੰ ਕਹਿ ਦਿਓ ਸਾਡੇ ਤੋਂ ਤਾਂ ਆਪਣਾ ਹੀ ਨਹੀਂ ਭਾਰ ਚੱਕ ਹੁੰਦਾ, ਸਾਨੂੰ ਬਖਸ਼ ਦਿਓ। ਆਖੋ ਸਤਨਾਮ ਵਾਹਿਗੁਰੂ। ਫਿਰ ਸੁਣਨਾ, ਜਿਹੜਾ ਦੂਜੇ ਦੀ ਕਥਾ ਸੁਣਾਉਂਦਾ, ਮੈਂ ਇਹੋ ਜਿਹੇ ਵੀ ਦੇਖੇ ਨੇ ਮੈਂਬਰ ਡਟ ਕੇ ਸੇਵਾ ਕਰਨਗੇ, ਡਟ ਕੇ ਸਿਮਰਨ ਵੀ ਕਰਨਗੇ, ਡਟ ਕੇ ਸਤਸੰਗ ਵੀ ਕਰਨਗੇ, ਪਰ ਡਟ ਕੇ ਨਿੰਦਿਆ ਵੀ ਕਰਨਗੇ। ਆਖੋ ਸਤਨਾਮ ਵਾਹਿਗੁਰੂ। ਸਭ ਕੁਛ ਕਰਕੇ ਹੀ ਸਭ ਕੁਛ ਕਰਕੇ ਫਿਰ ਉੱਥੇ ਕੀ, ਜਿਵੇਂ ਆਟਾ ਆਟੇ ਦੇ ਵਿੱਚ ਰੇਤ ਦੀ ਮੁੱਠ ਪਾ ਲਈ, ਨਾ ਖਾਣ ਜੋਗਾ ਨਾ ਛੱਡਣ ਜੋਗਾ। ਆਖੋ ਸਤਨਾਮ ਵਾਹਿਗੁਰੂ। ਦੇਖਣਾ ਕਿਤੇ ਕੀ ਕਹਿੰਦੇ ਨੇ ਬਾਦਸ਼ਾਹ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ। ਆ ਸੁਣਨਾ ਜ਼ਰਾ ਪੰਕਤੀ ਪਾਤਸ਼ਾਹ ਜੀ ਦੀ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਸੇ ਨਹੀਂ ਛੁੱਟੀ। ਆ ਪੰਕਤੀ ਸੁਣਨ ਵਾਲੀ ਆ, ਪਰ ਨਿੰਦਾ ਮੁਖ ਸੇ ਨਹੀਂ ਛੁੱਟੀ, ਨਿਫਲ ਪਈ ਸਭ ਸੇਵਾ। ਉਹ ਜਿੱਦਾਂ ਰੇਤ ਪਾ ਦਿੱਤੀ ਨਾ ਆਟਾ ਗੁੰਨ ਕੇ, ਬਾਜ ਨਹੀਂ ਆਉਂਦਾ, ਪਰ ਇਹ ਕਿਤੇ ਸੌਖਾ ਕੰਮ ਨਹੀਂ, ਸੌਖਾ ਨਹੀਂ। ਮੈਂ ਦੇਖਿਆ ਸਾਰਾ ਦਿਨ ਲੋਕ ਰੰਗਤ ਦੇ ਕੱਪੜੇ ਵੀ ਧੋਂਦੇ ਰਹਿੰਦੇ ਨੇ, ਪਰ ਸਭ ਕੁਝ ਧੋ ਕੇ ਫਿਰ ਧੋਬੀ ਧੋਬੀ ਘਾਟ ਬਣਾ ਲੈਂਦੇ ਨੇ, ਫਿਰ ਲੋਕਾਂ ਨੂੰ ਨਿੰਦਿਆ ਕਰ ਕਰ ਉਹਨਾਂ ਦੇ ਪਾਪ ਧੋਂਦੇ ਰਹਿੰਦੇ ਨੇ। ਆਖੋ ਸਤਨਾਮ ਵਾਹਿਗੁਰੂ। ਮਹਾਂਪੁਰਸ਼ ਸ਼੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਕਹਿੰਦੇ ਹੁੰਦੇ ਸੀ, ਸਭ ਤੋਂ ਵੱਡੀ ਭਗਤੀ ਆਪਣੀਆਂ ਆਦਤਾਂ ਨੂੰ ਸੁਧਾਰਨਾ। ਫਿਰ ਸੁਣਨਾ ਜ਼ਰਾ, ਸਭ ਤੋਂ ਵੱਡੀ ਭਗਤੀ ਆਪਣੀਆਂ ਆਦਤਾਂ ਨੂੰ ਸੁਧਾਰਨਾ। ਮਨੀ ਆ, ਮਨ ਮੂਰਖ ਵੀ ਆ ਤੇ ਮਨ ਜੋਤ ਵੀ ਆ। ਆਖੋ ਸਤਨਾਮ ਵਾਹਿਗੁਰੂ। ਫਿਰ ਸੁਣਨਾ ਜ਼ਰਾ,
जिस मन नूं पातशाह कहिंदे मन मूर्ख काहे बिलाईए, उसनूं कहिंदे मन तूं जोत स्वरूप है। कई वारी बच्चा बहुत वधिया कम करके आवे ना, ते उसनूं मां गले नाल ला लैंदी, पुत ला ला तूं तां हीरा ही है, रब ने मैनूं पुत रब वर्गा दित्ता, क्यों ओहदे गुणां वल देख के। इत्थे गुणां दा सी गुणां नूं ग्रहण करना। दस बज गए, कल फोर समा लावांगे, अज पहला दिन आ, तुसीं बैठे ने भी अक जाना, आखो सतनाम वाहिगुरु। अद्धियां दा तां लक बंगा होया है, बुरा हाल, कदी पिठ सिद्धी करदा, कदे बाहां सिद्धियां करदा, कदे गोडे सिद्धे करदा, ये रब ने नहीं ये खराब किए, इहदियां करतूतां दे नाल होया। जिस बंदे नूं गड्डी चलाउणी ना आउंदी होवे, कदी खड्डियां च सिटदा है, कदी तोड़ सुटे, कदी पेंचर करदा है, वो गड्डी सफर कितना कर सकती है, किवें करेगी। इस शरीर भी गड्डी है, इसनूं संभाल के रखना। आओ एक पंक्ति पढ़िए। बाज गुरु डूबा जग सारा, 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 जग सारा तू बजग सारा, तू बजग सारा, तू बजग सारा, तू बजग सारा, भी कित सेवा मिले, लंगर च मिले, कित होर शब्द की सेवा मिले, इस मन लगाई रखू वेला कल होर कम कर। जिन्हें आए हैं घटो घट एक एक होर नाल लियाओ, आखो सतनाम वाहिगुरु। संसार बीमार है, बहुत सानू टेलीफोन आते जी, बसां कदों भेजोगे। जिहड़ा बंदा बीमार होवे ना उहनूं गड्डी ते लद के लियाउणा पैंदा। फिर सुणना जरा, जिहड़ा बंदा बीमार होवे ना उहनूं कार ते ट्रैक्टर ते ट्राली ते लद के लियाउणा पैंदा। इह संसार बीमार है, इह नहीं भी इहनां कोल पैसे है नहीं। जद असीं हसदे हसदे एक दो नूं कहा वी तुसीं इदां करो पैसे इकट्ठे करके इत्थों बस लै करो, हाँ कहिंदे बाबा जी इह तां नहीं होणा, आखो सतनाम वाहिगुरु। इह हाल छड छड तदी तकबीर साहब कहिंदे भगतन की ये वैर तीन लोग की प्यारी, आखो सतनाम वाहिगुरु।
ख्याल रखना इस तरह लाहा लेना इस सुख लैन ले दिती है परमेश्वर ये माया है किराया खर्च के आए हो संगत कनाडा तो इंग्लैंड तो अमेरिका तो आई है एडी एडी दूर इन्हें कुछ मिलता होना आखो सतना इन्हें कुछ मिलता होना ताई एडी दूरों आए हजारा किलोमीटर तो की मिलता जी आओ आखिरी पंक्ति पढ़िए दर्श तेरे की प्यास मन लागी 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 दर्श तेरे की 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 प्यास मन लागी इसलिए हाँ आकार्य सी चरण प्रीत आए हाँ द्वारे भाग लाओ पातशाह कादे नहीं खैर बंदगी दी चोली पाओ पातशाह इस करके बैठे हैं आओ अरदास करिए आओ आनंद साहब जी का पाठ करिए फिर अरदास से जुड़िए राम कली महला तीजा आनंद एक ओंकार सतगुर प्रसाद आनंद पाया मेरी माई सतगुर कृपा पाया मन बगिया बताया भागवत संपरवार प्रिया शब्द का बनिया गावो हरी केरा मन गिनी बसाया कह नानक आनंद हो सतगुरु मैं पाया हे मन मेरे आपो सदा रहो हर नाले नाल रहो मेरे रूप सब विचारना अंगीकार करे तेरा कार्य सब सवारना नाकलम रत्त सोमी सो क्यों मनोज सारे
श्री भगौती जी सहाय वार श्री भगौती जी की पातशाही दसवीं प्रथम भगौती सिमरक गुरु नानक लय ध्याए फिर अंगद गुरते अमरदास रामदास सहाय अर्जन हर गोबिंद नाम सिमरो श्री हर राय श्री हर कृष्ण ध्याई है जिठिया शब्द गुजाए तेग बहादुर सिमरिया का नाम निदावे ताए सब थाई हो सहाय दसवें पातशाह श्री गुरु गोबिंद सिंह साहब जी सब थाई हो सहाय दसाही पातशाही जी की जोत साहिब श्री गुरु ग्रंथ साहिब दे पाठ दर्शन दी दाता ध्यान तर खालसा साहिब लणा जी
ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤੀਆਂ ਅੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਤੇਰਾ ਨਾਮ ਜਪਿਆ ਵਣ ਛਕਿਆ ਦੇ ਚਲਾਈ ਤੇ ਗਵਾਏ ਦੇ ਕਿਆ ਨੜਕੀਤਾ ਤੇ ਨਾ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਰਣਾ ਜੀ ਜਿਨ੍ਹਾਂ ਸਿੰਘਾਂ ਸਿੰਘਣੇ ਨੇ ਧਰਮ ਹੀ ਤੇ ਸੀ ਦਿੱਤੇ ਬੰਦ ਬੰਦ ਕਟਵਾਏ ਖੋਪੜੀਆਂ ਲਹਾਈਆਂ ਚਰਕਣੀ ਦੇ ਚੜੇ ਤਾਂ ਨਾਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾ ਸਿੰਘ ਨਵਾਈ ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਰਣਾ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਧਿਆਨ ਧਰ ਖਾਲਸਾ ਸਾਹਿਬ ਰਣਾ ਜੀ ਪ੍ਰਿਤਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਰਚਿਆ ਰਿਆਇਤ ਦੇਖ ਦੇਖ ਪਤੇ ਬਿਰਧ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬਰਨਾ ਜੀ ਬਖਸ਼ਨਾ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨੀ ਚਨਾਨ ਚੌਂਕੇ ਝੰਡੇ ਬੁੰਗੇ ਜੁਗੋ ਜੁਗ ਟਲ ਧਰਮ ਕਾ ਜੈ ਕਰ ਖਾਲਸਾ ਸਾਹਿਬ ਬਰਨਾ ਜੀ ਇਨ ਮਾਣਿਆਂ ਦੇ ਮਾਨ ਨੇ ਤਾਨੇ ਦੇ ਤਾਨ ਨਿਉਟਿਆਂ ਦੀ ਓਟ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰੇ ਪਾਤਸ਼ਾਹ ਜੀ ਆਪ ਜੀ ਦੇ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਆਪ ਜੀ ਦੀ ਕਿਰਪਾ ਸਦਕਾ ਮਹਾਂਪੁਰਸ਼ਾਂ ਵੱਲੋਂ ਚਲਾਈ ਮਰਿਆਦਾ ਇਕੋਤਰੀ ਸਮਾਗਮ ਨੂੰ ਮੁੱਖ ਰੱਖਦੇ ਹਾਂ ਪਾਤਸ਼ਾਹ ਜੀ ਆਪ ਜੀ ਦੀ ਕਿਰਪਾ ਸਦਕਾ ਪਹਿਲੇ ਰਾਤਰੀ ਦੇ ਦੀਵਾਨ ਸਜਾ ਕੇ ਸਜੇ ਦੀਵਾਨਾਂ ਅੰਦਰ ਸ਼ਾਮ ਦੇ ਨਿਤਨੇਮ ਰਹਿਰਾਸ ਸਾਹਿਬ ਉਪਰੰਤ ਹਰੀ ਜਸ ਕੀਰਤਨ ਹੋਇਆ ਮਹਾਂਪੁਰਸ਼ਾਂ ਵੱਲੋਂ ਗੁਰ ਵਿਚਾਰਾਂ ਗੁਰ ਧਿਆ ਸਰਵਣ ਕਰਵਾਏ ਗਏ ਪਾਤਸ਼ਾਹ ਜੀ ਆਪ ਜੀ ਦੀ ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ ਬੱਚੇ ਸਮਝ ਕੇ ਮਾਫ਼ ਕਰਨਾ ਅੱਗੇ ਤੋਂ ਸਮਤ ਬਖਸ਼ੀ ਕਰਨੀ ਪਾਤਸ਼ਾਹ ਜੀ ਦੂਰੋਂ ਨੇੜੋਂ ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ ਤਿਲ ਫੁੱਲ ਭੇਟਾ ਪ੍ਰਵਾਨ ਕਰਨੀ ਪਾਤਸ਼ਾਹ ਜੀ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਮਿੱਠਾ ਪ੍ਰਸ਼ਾਦ ਹਾਜ਼ਰ ਹੈ ਕਿਰਪਾ ਕਰੋ ਆਪ ਜੀ ਭੋਗ ਲਾ ਸੀਤ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਕਰੋ ਕਿਰਪਾ ਸ੍ਰੀ ਮੁੱਖ ਬਾਗ ਬਖਸ਼ੋ ਇੱਕ ਅਰਦਾਸ ਨਾ ਭੁੱਲੀ ਨਾ ਭੁਲਾਈ ਨਾ ਵਿਸਰੀ ਨਾ ਵਿਸਾਰੀ ਬਸ ਇੱਕ ਤਰੀ ਜਾਤ ਤੇ ਪਹਿਚਾਨ ਨਾ ਭੁੱਲੇ ਸਹੀ ਗੁਰਮੁਖ ਪਿਆਰੇ ਮਿਲੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਵਾਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤ ਸਰਨ ਜੋ ਜਨ ਪਰ ਸੋ ਜਨ ਦੁਰਨਹਾਰ ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ ਸੋ ਕਹੁ ਡਲ ਗੁਰ ਸੇਵੀਐ ਐਨਸ ਸਹਿਜ ਸੁਭਾਅ ਦਰਸ਼ਨ ਪਰਛੈ ਗੁਰੂ ਕੈ ਜਨਮ ਮਰਨ ਦੁਖ ਜਾ ਸਤਨਾਮ ਵਾਹਿਗੁਰੂ ਸਾਹਿਬ ਜੀਓ ਬੈਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੈ ਨ
जे कोई निंद करे हर जन की, अपना गुण ना गवावै, हर जन राम नाम गुण गावै, जे कोई निंद करे हर जन की, अपना गुण ना गवावै, रहाओ जो किश करे सो आपे स्वामी, अरे आपे कार कमावै, हरे आपे ही मत देवै स्वामी, हरे आपे बोल बुलावै, हरे आपे पंच तत् विस्थारा, विच तातु पांच आप पावै, जन नानक सतगुर मिले आपे, हरे आपे झगर चुकावै, हरे आपे पंच तत् विस्थारा, विच तातु पंच आप पावै, जन नानक सतगुर मिले आपे, हरे आपे झगर चुकावै, वाहिगुरु जी का खालसा, वाहिगुरु जी की फतेह।